सजनों भी थोनू लगता ना बाई पता नहीं कित्थे ग्रेंडर मारी जाता पता नहीं की करी जाता तो ये थोड़ा शक क्लीयर कर दिए भाई ट्रैक्टर तैयार कर रहा वो भी घरे आ थोड़े सामने वेखो भी ट्रैक्टर खोल के ना ये ट्रैक्टर पता केड़ा ये नाड़ गेरा ट्रैक्टर सिद्धू मूसे वाले नाल दा ट्रैक्टर तैयार कर रहा बाई तो बाई ने पहला कला कला जिहड़ा सीगा वो पासे रखता तो हुण ट्रैक्टर खोल के तो ग्रैंडर मार के ना जिहड़ी कोई जंगाल लगी आ तो वो ला रहा तो दूजे पासे आ देखो भी प्रैमर मार रहा प्रैमर मार के तो रंग हो जाना दोस्तों तो ट्रैक्टर की वीडियो आ गई है फुल तो सारे जने वीडियो शेयर कर दौ तो बाई की मेहनत को सलाम आ जिन्हें घरें ट्रैक्टर तैयार करता तो किसी तो ना खोडनी नहीं तैयार होंगी तो बाई ने घर ट्रैक्टर तैयार करता बहुत दिमाग आ बाई का तो वीडियो देखो तो सारे ने शेयर करनी आ बहुत घंट ट्रैक्टर तैयार किया 911 मॉडिफाई सिद्धू मूसे धन्यवाद सज्जनों। तुसी देखो तो वीडियो जरूर शेयर करो सज्जनों। सत श्रीकाल जी, चंगी जानकारी चैनल थोड़ा बहुत बहुत स्वागत आ। अज दी वीडियो बहुत वक्री वीडियो आ ते असी एक जिमीदार नाल मिलाउण जा रहे हां जिन्हें बहुत आपदा शौक एक तुहानूं शौक दिखावांगे बहुत वक्रा शौक तैयार किया ते बाई ने सिद्धू मूसे वाले नाल दा ट्रैक्टर तैयार किया ते वह भी खुद आप किया है ना ते बाई नाल मिलाउणे आ। बाई सत श्रीकाल जी। सत श्रीकाल हो ठीक ठाक हो बाई जी? हाँ जी। ते की नाम ते किहड़ा पिंड है बाई अपना? मेरा पिंड सुखना बाई राजविंदरा पिंड ते सत्तू नाल दी गल जानदे आ। सत्तू दी गल जानदे आ ते बाई जी तुसीं इन्ना सोहणा ट्रैक्टर तैयार किया ते इह बाई फिर कित्थों तैयार कराया तुसीं ट्रैक्टर? इह बाई जी मैं आप ही घरे ही खुद तैयार। अच्छा, घरे? हाँ जी, घरे तैयार किया। ठीक है दोस्तों, बहुत वड्डी गल आ ते बाई नाल होर भी बरीकी जी गल्लां करांगे भी ट्रैक्टर घरे तैयार किया क्योंकि ट्रैक्टर अजकल हरेक ही तैयार करा लैंदा पर जिन्हों शौक आ बंदे नूं है ना उन्हूं कला कला चीज़ बई आप शौक ना तैयार करता वह किदा तैयार करता बई जी? फिर ये तो फिर कितना फिर इदा शौक में पै गया भी घर ट्रैक्टर तैयार करना जो कि कितों सीखा सी जैसे? नहीं बई जी मेरा ना कोई भी मैंने शौक ही है पहले तो। अच्छा, मेरे घर ही सारी गन लिया भी आराम करने मशीन टैंकी हैगी मैं जो भी संद दो साल बाद सारे संद कर दें। अच्छा, घर ही? हाँ, घर ही सारे। उदू बाद मैं बस इनू लगे मैं शुरू कर लीए। अच्छा, हौली हौली करते करते वधिया सोहना ही बनता गया। ते ए भाई मन के जल प्रॉपर तुसी इदा रंग करता या प्रॉपर खोल के तैयार किया सारा? नहीं, ये सारा खोल के शोक ला शो जड़ी ला करके पंपर ला के टायर ला के चारे वो थले बैटरी बक्से भी ला के अलग टैंकी ला के जो भी चीज देनी सारी खोल के अलग अलग। ये तो फिर काफ़ी टाइम लग गया होना कितों लगे सीगे ते किन्ने टाइम च सारा आरंभ हो गया? ये जी बस तकरीबन 15 से 20 दिन दे विच विच तैयार हो गए सी। 15 से 20 दिन? ਅਤੇ ਬਈ ਜਿਵੇਂ ਰੰਗ ਜਿਹੜਾ ਮੈਚਿੰਗ ਕਰਨਾ ਸਾਰਾ ਰੰਗ ਲਿਆਂਦਾ ਵਾ ਇਹ ਫਿਰ ਕਿੱਥੋਂ ਕਿੱਦਾਂ ਦੱਸਿਆ ਵੀ ਆਪਾਂ ਇੱਦਾਂ ਮੈਚਿੰਗ ਕਰਨਾ ਜਾਂ ਕਲਰ? ਮੈਂ ਦੇਖਿਆ ਵੀ ਜਦੋਂ ਆਪਾਂ ਕਿਸੇ ਹੋਰ ਵੀ ਰੰਗ ਕਰਾਉਣੇ ਆ ਉਹਦਾ ਉਹਦੇ ਨਾਲੋਂ ਥੋੜ੍ਹਾ ਥੋੜ੍ਹਾ ਜ਼ਿਆਦਾ ਵੱਖਰਾ ਸਫਾਈ ਜ਼ਿਆਦਾ ਕੀਤੀ ਹੋਈ ਹੈ? ਸਫਾਈ ਬਾਈ ਸਾਰੀ ਅੱਖੀ ਮਿਹਨਤ ਕੀਤੀ ਆ ਜੋ ਵੀ ਕੀਤੀ ਆ। ਅੱਛਾ, ਉਹੀ ਹੈ ਤਾਂ ਪੰਟੀ ਨਹੀਂ ਭਰਿਆ ਕੁਛ ਨਹੀਂ ਭਰਿਆ ਇਹ ਇੱਕ ਮਾਰ ਨਾਲ ਸਾਫ਼ ਕਰਕੇ ਗਰੈਂਡਰ ਨਾਲ ਸਾਫ਼ ਕਰਕੇ ਜੰਗਾਲ ਸਾਰੀ ਲਾਹ ਕੇ ਦਿਓ ਉਦੋਂ ਬਾਅਦ 'ਚ ਰੰਗ ਹੀ ਮਾਰਿਆ ਵਧੀਆ ਰੰਗ ਕੀਤਾ ਜਾਣੀ ਕਿ ਇਹ ਨਹੀਂ ਮਾੜਾ ਰੰਗ ਨਹੀਂ ਲਿਆ ਆਮ ਤਾਂ 1200-1300 ਲੀਟਰ ਵਾਲਾ ਕਰ ਦਿੰਦੇ ਆ। 1800 ਰੁਪਏ ਲੀਟਰ ਮੈਨੂੰ ਇੱਕ ਲੀਟਰ ਪਿਆ ਸੀ ਰੰਗ ਪ੍ਰਾਇਮਰੀ ਜੋ ਕੰਪਨੀ 'ਚ ਵਰਤਦੇ ਨੇ ਪ੍ਰਾਇਮਰ ਉਹ ਪ੍ਰਾਇਮਰ ਮਾਰਿਆ। ਹਾਂਜੀ ਠੀਕ ਹੈ। ਅਤੇ ਕਿੰਨਾ ਟੋਟਲ ਕਿੰਨਾ ਕਿੰਨਾ ਬਜਟ ਕਿੰਨਾ ਖਰਚਾ ਆ ਗਿਆ ਬਈ ਇਹਦਾ? ਤਕਰੀਬਨ ਜੀ ਸਨੇ ਟੈਰ ਟੂਰ ਪਾ ਕੇ ਅਤੇ ਮੇਰਾ 1 ਲੱਖ ਤੋਂ ਉੱਪਰ ਆ ਗਈ ਕਰ। ਠੀਕ ਆ, 1 ਲੱਖ ਤੋਂ ਉੱਪਰ ਆ ਗਿਆ। ਅਤੇ ਇਹ ਬਈ ਕਿੱਦਾਂ ਸ਼ੌਂਕ ਤੁਹਾਨੂੰ ਵੀ ਸੀਗਾ ਵੀ ਰੰਗ ਕਰਨਾ ਜਿਵੇਂ ਟਰੈਕਟਰ ਦਾ? ਹੁਣ ਤਾਂ ਜਦੋਂ ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਉਦੋਂ ਟਰੈਕਟਰ ਨਾੜ ਗਿਆ ਰਹਿੰਦੀ ਵੈਸੇ ਤਾਂ ਪਹਿਲਾਂ ਹੀ ਮੰਗ ਸੀ ਹੁਣ ਮੰਗ ਜ਼ਿਆਦਾ ਵੱਧ ਗਈ ਹੈ ਕਿਉਂਕਿ ਹੁਣ ਤਾਂ ਟਰੈਕਟਰ ਮਿਲਦਾ ਨਹੀਂ ਗਾ ਹੈ ਜਿਹਦੇ ਕੋਲ ਹੈਗਾ ਉਹ ਦਿੰਦਾ ਨਹੀਂ ਗਾ ਵੀ ਕੀ ਕਾਰਨ ਬਈ ਵੀ ਮੰਨ ਕੇ ਤੁਸੀਂ ਇੱਦਾਂ ਇਹਨੂੰ? ਬਸ ਮੈਨੂੰ ਸ਼ੌਂਕ ਹੀ ਹੈ ਜੀ ਪਹਿਲੇ ਦਿਨ ਹੀ ਸੰਦਾਂ ਦਾ ਇਹ। ਹਾਂਜੀ, ਮੈਨੂੰ ਇਹਨੂੰ 1.5 ਸਾਲ ਤੋਂ ਉੱਪਰ ਹੋ ਗਿਆ ਤਿਆਰ ਕੀਤੇ ਨੂੰ। ਅੱਛਾ, 1.5 ਸਾਲ ਤੋਂ ਉੱਪਰ ਹੋ ਗਿਆ ਤੇ ਕਿੱਥੋਂ ਲਿਆ ਸੀ ਬਈ ਟਰੈਕਟਰ ਤੁਸੀਂ ਇਹ ਪਹਿਲਾਂ? ਇਹ ਅਸੀਂ ਨਾ ਮਸ਼ੀਨ ਲਈ ਸੀ। ਅੱਛਾ, ਤੋਂ ਲੁੰਡਿਆਲੇ ਜੀ? ਲੁੰਡਿਆਲੇ ਮਸ਼ੀਨ ਦੇ ਉੱਪਰ ਹੀ ਆਇਆ ਸੀ ਸਾਨੇ ਮਸ਼ੀਨ ਤੇ ਟਰੈਕਟਰ ਦੋਨੇ ਲਏ। ਠੀਕ ਆ, ਇਹ 10-12 ਸਾਲ ਮਸ਼ੀਨ ਤੇ ਵੀ ਰੱਖਿਆ ਸੀ। ਠੀਕ ਆ, ਹੁਣ ਮਸ਼ੀਨ ਉਦੋਂ ਬਾਅਦ ਮਸ਼ੀਨ ਤੋਂ ਹੀ ਲਾ ਲਈ। ਹਾਂ, ਅੱਛਾ ਹੁਣ ਘਰੇ ਮਸ਼ੀਨ ਤੇ ਰਹੇ ਹੁਣ ਘਰੇ ਬਸ ਸ਼ੌਂਕ ਨਾ ਬਾਈ ਵਾਸਤੇ ਰੱਖੇ ਬਾਈ ਵਾਸਤੇ ਰੱਖਿਆ। ਤੇ ਬਾਈ ਜੀ ਕੀ ਜਿਵੇਂ ਪਹਿਲਾਂ ਸ਼ੁਰੂ ਕਿੱਥੋਂ ਕੀਤਾ ਸਾਨੂੰ ਦੱਸੋ ਹੈ ਨਾ ਜਿਹੜੇ ਹੋਰ ਵੀਰ ਭਰਾ ਵੀ ਰੰਗ ਕਰਨਾ ਚਾਹੁੰਦੇ ਆ ਕਿੱਦਾਂ ਸ਼ੁਰੂ ਹੋਇਆ? ਪਹਿਲਾਂ ਆਹ ਲੱਗ ਲਾ ਲਈ ਸ਼ੋ 35 ਲੱਗ ਲਾ ਕੇ ਮਗਰਾੜ ਲਾ ਕੇ ਜੀ ਇਹਨੂੰ
ਆਪਣਾ ਨਾ ਰੱਖਤਾ ਜੀ ਆਪਣਾ ਗੁਟਕਿਆਂ ਤੇ ਅੱਛਾ ਹਾਂਜੀ ਜੋ ਇੰਜਨ ਜਿਹੜਾ ਕੱਲਾ ਸੀ ਸਾਰਾ ਕੁਛ ਜਿਵੇਂ ਆ ਬੈਟਰੀ ਬਕਸੇ ਵਾਲੇ ਆਮ ਪੈਂਟਰ ਤੋਂ ਆਪਾਂ ਰੰਗ ਕਰਾਉਂਦੇ ਆ ਆ ਬੈਟਰੀ ਬਕਸੇ ਖੋਲਦੇ ਨੇ ਜੀ ਐਂ ਕਰ ਦਿੰਦੇ ਆ ਹਾਂ ਅੰਦਰ ਬਾਹਰੋਂ ਰੰਗ ਰਹਿ ਜਾਂਦਾ ਜੀ ਇਹ ਮੈਂ ਇਕੱਲੀ ਇਕੱਲੀ ਚੀਜ਼ ਖੋਲ ਕੇ ਰੰਗ ਕਰਕੇ ਜੀ ਦੁਬਾਰਾ ਕਸੀ ਵੀ ਆ ਦੁਬਾਰਾ ਕਸੀ ਵੀ ਹਾਂਜੀ ਟੈਂਕੀ ਅਲੱਗ ਅਲੱਗ ਇਹਨੂੰ ਦੁਬਾਰਾ ਕਸਿਆ ਸ਼ੋ ਵੀ ਸਾਰੀ ਅਲੱਗ ਅਲੱਗ ਇਹ ਵੀ ਇਕੱਠੀ ਸ਼ੋਰ ਰੰਗ ਕਰਤੀ ਅੱਛਾ ਆਹ ਪੱਲਾ ਅਡਲਾਇਆ ਅਗਲਾ ਅਡਲਾਇਆ ਉੱਪਰਲਾ ਅਡਲਾਇਆ ਜੀ ਅੱਛਾ ਇਹ ਅਲੱਗ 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 ਕਰਕੇ ਇਹਨੂੰ ਬਾਅਦ ਚ ਦੇ ਦੋ ਬਾਅਦ ਚ रंग लैन गए क्योंकि अपने जमींदार मोस्टली नॉलेज नहीं हुंदी है ना भी केड़ा रंग लैना भी जिवें आपां मोस्टली घरां तों लैने आपां इह दिने दुकानदार नूं कह दिंदे जिहड़ा चंगा लगदा दे दे है ना तुहानूं किवें लगदा सी तुसीं आ वैसे मेरी रंग जी तों लिया मेरी हैल्प उहने बहुत कीती अच्छा उहने जो भी आपां नूं उहने दस्सिया वी आह कोड मार के इत्थे आह नंबर एक बार मारना तूं उहनूं मैं दस्सदा मैं बई जी मैं तां घरे ना वैसे ही शौक नूं आप ही तैयार कर रहा पहली वारी कर रहा ट्रैक्टर भी पहला नहीं कोई भी अगे मैं ट्रालियां ट्रूलियां दे रंग लिआउंदा सी उत्थों उहने मैनूं दस्सिया वी इत्थों आह ग्रेक मार मारना हुण इन्ने नंबर मारना ਉਹ ਦੱਸੀ ਗਿਆ ਤੇ ਮੈਂ ਉਵੇਂ ਕਰੀ ਗਈ ਅੱਛਾ ਹਾਂ ਮੈਂ ਹੋਰ ਕਿਸੇ ਪੇਂਟਰ ਤੋਂ ਨੌਲੇਜ ਨਹੀਂ ਲਈ ਕਿਸੇ ਤੋਂ ਨੌਲੇਜ ਨਹੀਂ ਹਾਂਜੀ ਮੈਂ ਬਸ ਇਕੱਲੇ ਰੰਗ ਵਾਲੇ ਤਾਂ ਜ਼ਰੂਰ ਉਹਨੂੰ ਮੈਨੂੰ ਦੱਸਤਾ ਵੀ ਰੰਗ ਆ ਇਸ ਰੇਟ ਪਊਗਾ ਇਸ ਰੇਟ ਅਤੇ ਉਦੋਂ ਰੰਗ ਵਧੀਆ ਦਿੱਤਾ ਉਹਨੇ ਆਪਣਾ ਜੀ ਅੱਛਾ ਨਹੀਂ ਜਿਵੇਂ ਬਾਈ ਜੀ ਆਪਾਂ ਜਿਵੇਂ ਰੰਗ ਆਪਾਂ ਨੂੰ ਮਿਲ ਜਾਂਦਾ ਹੈ ਨਾ ਇਹ ਮਾਰਕੀਟ ਦੇ ਵਿੱਚ ਕੀ ਹੁੰਦਾ ਵੀ ਸੇਮ ਰੰਗ ਦੇ ਜਾਂ ਸੇਮ ਰੇਟ ਦੇ ਵਿੱਚ ਕਈ ਰੰਗ ਪਏ ਹੁੰਦੇ ਹੈ ਨਾ ਤੁਸੀਂ ਉਹਦੀ ਜਿਵੇਂ ਪਛਾਣ ਕਿਵੇਂ ਕੀਤੀ ਵੀ ਆਹ ਰੰਗ ਵਧੀਆ ਰਹੂ ਕਿਉਂਕਿ ਕਈ ਵਾਰੀ ਵੇਖਿਆ ਵੀ ਰਿਜ਼ਲਟ ਉਹਦਾ ਮਾੜਾ ਆ ਜਾਂਦਾ ਉਹ ਗੱਲ ਵੀ ਸਹੀ ਤੁਹਾਡੀ ਰੰਗ ਇਹ ਪਹਿਲਾਂ ਵੀ ਮੈਂ ਨਾ ਫੋਟੋਆਂ ਵਹਿੰਦਾ ਰਿਹਾ ਜੀ ਪਹਿਲਾਂ ਯਾਨੀ ਕਿ ਆਹ ਫੇਸਬੁੱਕ 'ਤੇ ਵਹਿੰਦੇ ਰਹੇ ਵੀ ਆਹ ਰੰਗ ਸੋਹਣਾ ਲੱਗੂ ਆਹ ਜ਼ਿਆਦਾ ਡਾਰਕ ਆ ਥੋੜ੍ਹਾ ਫਿੱਕਾ ਯਾਨੀ ਕਿ ਇਹਦੇ 'ਚ ਹੀ ਹੁਣ ਜਿਵੇਂ ਇੰਜਨ ਤਾਂ ਲੈ ਲਓ ਜੀ ਇਹ 'ਚ ਥੋੜ੍ਹਾ ਜਿਹਾ ਹਰਾਪਨ ਵੀ ਆਉਂਦਾ ਨਾਟਕ ਰੰਗ ਜਿਹੜਾ ਸਹੀ ਹੈ ਜੀ ਹਾਂ ਇਹ ਥੋੜ੍ਹਾ ਜਿਹਾ ਜ਼ਿਆਦਾ ਹਰਾਪਨ ਨਹੀਂ ਕੀਤਾ ਥੋੜ੍ਹਾ ਜਿਹਾ ਬਲੈਕ 'ਚ ਹੀ ਆ ਗਈ ਹੈ ਹਰਾਪਨ ਹੈ ਜੀ ਥੋੜ੍ਹਾ ਅੱਛਾ ਜ਼ਿਆਦਾ ਨਹੀਂ ਕੀ ਕਾਰਨ ਵੀ ਇਹ ਕਾਹਤੋਂ ਆਉਂਦਾ ਇਹ ਪਹਿਲਾਂ ਬਸ ਕੰਪਨੀਆਂ ਨੂੰ ਥੋੜ੍ਹਾ ਜਿਹਾ ਹਰੇਪਨ 'ਚ ਆਉਂਦਾ ਸੀ ਅੱਛਾ ਜੀ ਉਹ ਬਸ ਉਹਦੇ ਨਾਲ ਥੋੜਾ ਜਿਹਾ ਡਾਰਕ ਕਰ ਲਈ ਮੈਨੂੰ ਇਹ ਵਧੀਆ ਲੱਗਿਆ ਜਾਨੀ ਹਾਂ ਸੋਹਣੀ ਇਹਦੇ ਚ ਦੂਜਾ ਇੱਕ ਹੋਰ ਰੰਗ ਵੀ ਆਉਂਦਾ ਚਿਲਕਣਾ ਜਾ ਤੇ ਜਿਹੜੀ ਫਿਰ ਇਹ ਵੀ ਗੰਨ ਵਗੈਰਾ ਉਹ ਫਿਰ ਉਹ ਮੇਰੇ ਹਾਂਜੀ ਉਹ ਪਹਿਲਾਂ ਦੀ ਮੇਰੇ ਕੋਲ ਕਰੀ ਪਈ ਵੀ ਸੰਡੇ ਮੈਂ ਘਰੇ ਜੋ ਟਰਾਲੀ ਹਾਲ ਕੁਛ ਵੀ ਆਪ ਕਰੀ ਕਰਾਂ ਕਰਦਾ ਸੀ ਠੀਕ ਹੈ ਤੇ ਫਿਰ ਟਾਇਰ ਬਈ ਉਹ ਤੋਂ ਬਾਅਦ ਨਵੇਂ ਪਵਾਏ ਸੀ ਹਾਂਜੀ ਨਹੀਂ ਉਹ ਤੋਂ ਬਾਅਦ ਨਵੇਂ ਪਵਾਏ ਜੀ ਇਹ ਟਾਇਰ ਇਹਨਾਂ ਦੇ ਵੱਡੇ ਹੁੰਦੇ ਜੀ ਇਹ ਹੁਣ 7-16 ਦੇ ਪਵਾਏ ਜੀ ਠੀਕ ਹੈ ਇਹ ਚ ਰੈਮ ਵਗੈਰਾ ਚੇਂਜ ਕਰਕੇ ਨਾ ਇਹ ਥੋੜੇ ਚੌੜੇ ਆ ਟਾਇਰ ਇਹ ਸੇਮ ਆ ਜਾਂ ਸੋਨਾ ਲਿਕਾ ਦੇ ਬਈ ਇਹ ਸੋਨਾ ਲਿਕਾ ਦੇ ਹੁਣ ਸੇਮ ਹੀ ਹੁੰਦੇ ਜੀ ਯਾਨੀ ਸੋਨਾ ਨਾ ਨਾਟ ਕਰਾਂ ਦੇ ਅੱਛਾ ਸੇਮ ਯਾਨੀ ਕਿ ਰੈਮ ਚੇਂਜ ਕਰਕੇ ਹਾਂਜੀ ਤੇ ਛੋਟੇ ਪਏ 7-16 ਦੇ ਪਏ ਉਹ ਵੱਡੇ ਟਾਇਰ ਉਹਨਾਂ ਨਾਲ ਜਦੋਂ ਬਾਈ ਕਰਦੇ ਮਿੱਟੀ ਬਹੁਤ ਇਕੱਠੀ ਕਰ ਰਿਹਾ ਅੱਛਾ ਪਾਵਰ ਹੋਇਆ ਵਾ ਸੀ ਪਾਵਰ ਕਰਾਇਆ ਜੀ ਆ ਵੀ ਅੱਛਾ ਪਾਵਰ ਵੀ ਹੋਇਆ ਵਾ ਹਾਂਜੀ ਪਾਵਰ ਹੋਇਆ ਵਾ ਅੱਛਾ ਪੂਰਾ ਜਿਵੇਂ ਨਹੀਂ ਅੱਜ ਕੱਲ ਬਈ ਜਿਵੇਂ ਆਪਾਂ ਕਹਿ ਸਕਦੇ ਆ ਵੀ ਤੈਨੂੰ ਕਿਸੇ ਨੇ ਆਖਿਆ ਨਹੀਂ ਯਾਰ ਬਈ ਨਵਾਂ ਟਰੈਕਟਰ ਲੈ ਲੈ ਹੁਣ ਤਾਂ ਯਾਰ 4x4 ਆ ਗਏ ਇਹਨਾਂ ਦਾ ਕੰਮ ਹੈ ਨਹੀਂ ਯਾਰ ਤੂੰ ਕਿੱਧਰ ਆਇਆ ਆਖੀ ਇਹਨਾਂ ਕਿਸੇ ਨੇ ਕਿਹਾ ਨਹੀਂ ਬਈ ਤੈਨੂੰ ਨਹੀਂ ਬਈ ਕਹਿੰਦੇ ਆ ਨਵਾਂ ਲੈ ਲੈ ਪਰ ਮੇਰੀ ਹੁਣ ਰੀਜ ਆ ਵੀ ਇਹਨੂੰ 4x4 ਕਰਾਂਗੇ ਬਈ 4x4 ਹਾਂ ਵੀ ਇਹ ਕਿਉਂ ਕੰਪਨੀ ਨੂੰ ਨਾ ਬਈ ਇਹਦੇ ਪਲੇਟ ਆ ਰਹੀ ਆ ਪਹਿਲਾਂ ਤੋਂ ਸਭ ਤੋਂ ਪਹਿਲਾਂ ਇਹ ਟਰੈਕਟਰ ਆ ਜਿਹਦੇ ਵੀ ਕੰਪਨੀ ਪਲੇਟ ਦੇ ਥੱਲੇ ਜਾ ਰਿਹਾ ਕਿਤੇ ਉੱਥੇ ਇੱਥੇ ਪਲੇਟ ਆ ਠੀਕ ਹੈ ਜੀ ਇੱਥੋਂ ਇਹਦੇ 4x4 ਹੋ ਜਾਂਦਾ ਜੀ ਠੀਕ ਹੈ ਇਹ ਮੇਰੀ ਰੀਜ ਹੈ ਇਹਨੂੰ ਕਰਨਾ ਚਾਹੁੰਦੇ ਆ ਅਸੀਂ ਹੋ ਸਕਦਾ ਸਾਇੰਤੀ ਕਰਦੀ ਆ ਅਗਲੇ ਸਾਲ ਕਰਦੀ ਜੋ ਮੈਨੂੰ ਸਮਾਨ ਮਿਲ ਗਿਆ ਸੀ ਇਹਨੂੰ ਕਰਨਾ ਹੀ ਪਵੇ ਠੀਕ ਹੈ ਤੇ ਕਿੰਨੇ ਕਿੱਲੇ ਦੀ ਬਈ ਵਾਹੀ ਕਰਦੇ ਆ ਤੁਸੀਂ ਅਸੀਂ 30 ਕਿੱਲਿਆਂ ਦੀ ਵਾਹੀ ਕਰਦੇ ਆ ਠੀਕ ਹੈ ਤੇ ਬਈ ਜੀ ਜਿਵੇਂ ਟਰੈਕਟਰ ਇੱਕ ਹੋਰ ਵੀ ਹੈਗਾ ਜਾਂ ਇਸ ਤੋਂ ਸਾਰੀ ਨਹੀਂ ਹੈਗਾ ਜੀ ਸੋਨਾ ਲਿਖਾ ਹੈਗਾ ਸੋਨਾ ਲਿਖਾ ਹੈਗਾ ਠੀਕ ਹੈ ਤੇ ਕਿਵੇਂ ਇਹਦਾ ਮਣ ਗਿਆ ਤੂਰਾ ਕਿਵੇਂ ਬਈ ਜਿਵੇਂ ਦੂਜੇ ਟਰੈਕਟਰ ਤੇ ਵੀ ਬਈ ਨੇ ਤੁਸੀਂ ਇਹਦੇ ਬੈਠੇ ਹੋ ਕਿ ਬਈ ਵੱਖਰਾ ਕੀ ਫੀਲ ਹੈ ਇਹ ਤਾਂ ਦਫ਼ਤਰ ਨੂੰ ਜੀ ਨਹੀਂ ਕਰਦਾ ਅੱਛਾ ਇਹ ਤਾਂ ਬਸ ਕਲਾ ਸਟੇਨ ਸੰਭਾਲਣਾ ਨਾਲ ਲੈਫਟ ਨੂੰ ਹੱਥ ਪਾਉਣ ਦੀ ਲੋੜ ਆ ਵੀ ਜਾਨੇ ਕਿ ਇਹ ਮਨ ਇਹ ਹੁਣ 75 ਹਾਰਸਪਾਵਰ ਆਈ ਠੀਕ ਹੈ ਹਾਂਜੀ ਤੇ ਜਿਵੇਂ ਬਈ ਜਿਵੇਂ ਬੁਲਟ ਦਾ ਕਹਿੰਦੇ ਵੀ ਬੰਦਾ ਬੁਲਟ ਇੱਕ ਵੀ ਆਪਾਂ ਕਹਿੰਦੇ ਚਲਾ ਲਿਆ ਤੇ ਦੂਜੀ ਚੀਜ਼ ਚਲਾਉਣੀ ਦੀ ਉਦਾਂ ਹੀ ਨਾਟ ਗਿਆ ਹੈ ਬਸ ਉਦਾਂ ਹੀ ਅੱਛਾ ਜਿਹਨੇ ਇੱਕ ਵਾਰ ਨਾਟ ਗਿਆ ਚਲਾ ਲਓ ਦੁਬਾਰਾ ਉਹ ਟ੍ਰੈਕ ਛੇਤੀ ਨਹੀਂ ਜੀ ਕਰਦਾ ਉਹਨੂੰ ਜਿਵੇਂ ਮੰਨ ਗਿਆ ਕੋਈ ਅੱਗੇ ਬਈ ਇੱਕ ਪਾਸੇ ਆਪਾਂ ਨਵਾਂ 4x4 ਠੱਲ ਗਏ ਉਹਦੇ ਉਹ ਫਿੱਕਾ ਪੈ ਜੂ ਇਹਦੇ ਬਰਾਬਰ ਹੈ ਨਾ ਹਾਂਜੀ ਹਾਂਜੀ ਵੀ ਕੀ ਇਹਦਾ ਆਪਣਾ ਆਪਾਂ ਕਹਿ ਸਕਦੇ ਵੀ ਥੋੜੀ ਪ੍ਰਭਾਵ ਜ਼ਿਆਦਾ ਪੈਂਦਾ ਜ਼ਿਆਦਾ ਪੈਂਦਾ ਜਾਂਦਾ ਤੇ ਜਿਵੇਂ ਬਈ ਸਾਰਾ ਕੁਝ ਸ਼ੇਅਰ ਵਗੈਰਾ ਵੀ ਸਰ ਤੁਸੀਂ ਲਿਖੀ ਹੋਇਆ ਬਈ ਜਿਵੇਂ ਹਾਂਜੀ ਹਾਂਜੀ ਇਹ ਬਸ ਲਾਈਟਾਂ ਲੂਟਾਂ ਤੋਂ ਲੈ ਕੇ ਸਾਰਾ ਘਰੇ ਤਿਆਰ ਕੀਤਾ ਹੋਇਆ ਸਭ ਹਾਂਜੀ ਘਰੇ ਤਿਆਰ ਕੀਤਾ ਅੱਛਾ ਤੇ ਟਾਇਰਾਂ ਵੀ ਕਿੰਨੇ ਜਿਵੇਂ ਬੈਕ ਟਾਇਰ ਕਿੰਨੇ ਆ ਗਏ ਸੀ ਟਾਇਰਾਂ ਦੇ ਤੇ ਕਿੱਥੋਂ ਇਹ ਤੁਸੀਂ ਲਿਆਂਦੇ ਸਾਰੇ ਟਾਇਰ ਇਹ ਮਲੋਟ ਤੋਂ ਲਿਆਂਦੇ ਜੀ ਮਲੋਟ ਤੋਂ ਲਿਆਂਦੇ ਮਲੋਟ ਤੋਂ ਇਹ ਟਾਇਰ ਲਿਆਂਦੇ ਆ ਅਸੀਂ ਆਪਣੇ ਇੰਜਨ ਦੇ ਵੀਲ ਆ ਜੀ ਅੱਛਾ ਇਹਨਾਂ ਨੂੰ ਅਸੀਂ ਉਹ ਇਹਦੇ ਵਿੱਚ ਬੈਰਿੰਗ ਦੋ ਇੱਕ ਅੰਦਰ ਬਾਹਰ ਇੱਕ ਬਾਹਰ ਆ ਅੱਛਾ ਇਹ ਨਾ ਕਿ ਇਹ ਵੱਖਰੀ ਹਾਂ ਆ ਵੱਖਰੀ ਲੁੱਕ ਦਿੱਤੀ ਹੋਈ ਆ ਬਾਈ ਨੇ ਤੇ ਥੋੜਾ ਜਿਹਾ ਜ਼ਿਆਦਾ ਫਰਕ ਪਿਆ ਦੂਜੇ ਨਾਲੋਂ ਇਦਾਂ ਇਹ ਵੀ ਤੁਸੀਂ ਇਹ YouTube ਤੇ ਵਗੈਰਾ ਵੇਖਿਆ ਜਾਂ ਵੈਸੇ ਹੀ ਆ ਗਿਆ ਯਾਰ ਕੋਈ ਥੋੜਾ ਜਿਹਾ ਵੱਖਰਾ ਅਲੱਗ ਕਰਨਾ ਨਹੀਂ ਇਹ ਵੈਸੇ ਤਾਂ ਹੀ ਵੇਖ ਕੇ ਕੀਤਾ ਜੀ ਵੀ ਐਂ ਕਰਕੇ
ਉਦੋਂ ਸ਼ੁਰੂ ਹੀ ਕਰਾਈ ਜਾਂਦੇ ਕੋਈ ਲਾਈਵ ਵੀਲ ਜਿਵੇਂ ਕਿ ਦੂਜੇ ਵੇਟ ਹੁੰਦੇ ਸੀ ਆਪਣੇ ਠੋਸ ਨੂੰ ਉਹਨਾਂ ਨਾਲੋਂ ਵੀ ਵੱਖਰੇ ਸੋਹਣੇ ਲੱਗਦੇ ਵੀ ਚੱਲਦੇ ਭੁਗਦੇ ਆ ਜਦੋਂ ਚੱਲਦਾ ਟਰੈਕਟਰ ਭੁਗਦਾ ਜਦੋਂ ਰੋੜਦਾ ਭੁਗੀ ਜਾਂਦੇ ਆ ਅਤੇ ਬਾਈ ਨੇ ਪੂਰਾ ਮਿਊਜ਼ਿਕ ਸਿਸਟਮ ਵੀ ਪੂਰਾ ਲਾਇਆ ਹੋਇਆ ਅਤੇ ਗਰਮੀਆਂ ਦੇ ਵਿੱਚ ਪੱਖੇ ਦੀ ਲੋੜ ਹੋਏ ਤਾਂ ਪੱਖਾ ਵੀ ਲਾਇਆ ਹੋਇਆ ਅਤੇ ਬਈ ਇਹ ਫਿਰ ਮਿਊਜ਼ਿਕ ਸਿਸਟਮ ਆ ਇਹ ਸ਼ੋਅ ਵਗੈਰਾ ਇਹ ਕਿੱਥੋਂ ਤਿਆਰ ਕਰਾਈ ਆ ਇਹ ਬਈ ਬਸ ਐਂ ਲੈ ਲਿਆ ਕਿ ਸਮਾਨ ਅਸੀਂ ਘਰੇ ਲੈ ਲਿਆ ਹਾਂਜੀ ਠੀਕ ਹੈ ਜੀ ਆਹ ਪੈ ਪਹਿਲਾਂ ਵੱਖਰੀ ਲਿਆਂਦੀ ਹੁੱਡ ਲਿਆਂਦਾ ਉਦੋਂ ਬਾਅਦ ਇਹ ਸਮਾਲ ਸਰੋਂ ਡਿੱਕ ਲਿਆਂਦਾ ਸੀ ਅੱਛਾ ਅਤੇ ਅੱਜ ਰੂਪਲੀ ਕੰਪਨੀ ਇਹ ਆਪਣਾ ਭਲਾਈਆਂ ਤੋਂ ਲਿਆਂਦੀ ਸੀ ਆਹ ਜਿਹੜਾ ਥੱਲੇ ਰਜਗੜ ਇਹ ਮਲੋਟ ਤੋਂ ਲਿਆਇਆ ਸੀ ਮੈਂ ਅੱਡੋ ਅੱਡੀ ਲਿਆ ਕੇ ਘਰੇ ਫਿੱਟ ਕੀਤਾ ਜੀ ਘਰੇ ਸਾਰਾ ਫਿੱਟ ਕੀਤਾ ਦੋਸਤੋ ਦੇਖੋ ਕਿੱਡੀ ਮਿਹਨਤ ਆ ਠੀਕ ਆ ਅੱਜ ਕੱਲ੍ਹ ਸ਼ੌਂਕ ਹਰੇਕ ਹੀ ਪਾਇਦਾ ਅਗਲਾ ਕਹਿੰਦਾ ਆਪਾਂ ਮਿਸਤਰੀ ਦੀ ਠਲ ਦਈਏ ਯਾਰ ਕੋਈ ਚੱਕਰ ਨੀਗਾ ਠੀਕ ਹੈ ਪੈਸੇ ਭਲਾ ਵੱਧ ਲੱਗ ਜਾਣ ਆਪ ਟਿੱਟੇ ਪਾਏ ਕੋਲੇ ਖੜਨਾ ਅਤੇ ਬਾਈ ਨੇ ਇਕੱਲੀ ਇਕੱਲੀ ਚੀਜ਼ ਪੂਰੇ ਧਿਆਨ ਨਾਲ ਮੈਂ ਕਹਿਣਾ ਵੀ ਬਾਈ ਇੱਕ ਜੱਟ ਵਿਗਿਆਨੀ ਆ ਵੀ ਜਿਹਨੇ ਇੰਨੀ ਵਧੀਆ ਟਿੱਟ ਤਿਆਰ ਕੀਤਾ ਉਹ ਵੀ ਬਿਨਾਂ ਕਿਸੇ ਹੈਲਪ ਤੋਂ ਹੈ ਨਾ ਹੈਲਪ ਤੋਂ ਆਪਾਂ ਤਿਆਰ ਕਰਦੇ ਹਾਂ ਬਾਈ ਨੇ ਖੁਦ ਕਿਉਂਕਿ ਜੇ ਆ ਬੰਦਾ ਸੋਚੇ ਨਾ ਬੰਦੇ ਦਾ ਦਿਮਾਗ ਬਹੁਤ ਜ਼ਿਆਦਾ ਖਾਸ ਕਰਕੇ ਜ਼ਿਮੀਂਦਾਰ ਭਰਾ ਹੁੰਦਾ ਕਹਿੰਦੇ ਵੀ ਜਗਾੜ ਲਾ ਹੀ ਦਿੰਦੇ ਆ ਤੁਹਾਡੇ ਸਾਹਮਣੇ ਦੇਖੋ ਟਰੈਕਟਰ ਵੀ ਕੋਈ ਵੀ ਚੀਜ਼ ਨਹੀਂ ਕਿਤੋਂ ਵੀ ਹੁਣ ਤਾਂ ਬਈ ਮੰਨ ਕੇ ਲੀਕਿੰਗ ਲੂਕਿੰਗ ਪਹਿਲਾਂ ਵੀ ਨਹੀਂ ਕਰਦਾ ਸੀਗਾ ਅੱਛਾ ਪਹਿਲਾਂ ਤਾਂ ਮੈਨੂੰ ਸ਼ੌਂਕ ਆ ਕੋਈ ਵੀ ਆ ਦੂਜਾ ਟਰੈਕਟਰ ਹੀ ਆਪਣਾ ਘਰੇ ਖੜਾ ਉਹ ਵੀ ਅੱਛਾ ਲੀਕਿੰਗ ਲੂਕਿੰਗ ਮਾੜੀ ਮੋਟੀ ਹੁੰਦੀ ਉਹਦੇ ਨਾਲ ਦੀ ਨਾਲ ਠੀਕ ਕਰਾ ਲਈ ਦੀਏ ਨਾਲ ਦੀ ਨਾਲ ਵੀ ਜਿਵੇਂ ਆਪਾਂ ਕਈ ਵੇਹਨੇ ਵੀ ਨਵਾਂ ਟਰੈਕਟਰ ਥੋੜੇ ਬਾਹਰ ਲੀਕਿੰਗ ਕਰਨ ਲੱਗ ਜਾਂਦਾ ਉਦੋਂ ਬਾਅਦ ਜ਼ਿਮੀਂਦਾਰ ਧਿਆਨ ਨਹੀਂ ਦਿੰਦੇ ਹੈ ਅਤੇ ਹੋਰ ਵੀ ਕੀ ਵੱਖਰਾ ਕੀਤਾ ਹੋਇਆ ਅਤੇ ਕੀ ਕਿੱਦਾਂ ਤੁਹਾਨੂੰ ਦੱਸੋ ਸਾਰੇ ਜਿਹੜੇ ਨੌਜਵਾਨ ਅੱਜ ਕੱਲ੍ਹ ਕਿਉਂਕਿ ਨਾਟਕਿਆਂ ਦਾ ਬਹੁਤ ਜ਼ਿਆਦਾ ਟਰੈਂਡ ਆ ਅਤੇ ਕਿੱਦਾਂ ਸਾਰਾ ਲੱਗਿਆ ਅਤੇ ਕੀ ਕਿੱਥੋਂ ਲਿਆਉਂਦਾ ਉਹ ਸਾਡੇ ਸਾਰਿਆਂ ਨੂੰ ਦੱਸੋ ਜੀ ਭਾਈ ਅਸੀਂ ਤਾਂ ਸਮਾਨ ਤਾਂ ਬਸ ਆਪਣਾ ਕੁਛ ਅੱਜ ਕੱਲ੍ਹ ਲਿਆਉਂਦਾ ਜਿਵੇਂ ਲਾਈਟਾਂ ਵਗੈਰਾ ਡੰਡੇ ਵਗੈਰਾ ਇਹ ਮਲੋਟ ਤੋਂ ਹੀ ਲਿਆਉਂਦੇ ਸੀ ਅਤੇ ਪਾਵਰ ਮੈਂ ਦੋ ਦਿਓ ਕਰਾਇਆ ਸੀ ਸਮਾਨ ਲਿਆ ਕੇ ਮਿਸਤਰੀ ਤੋਂ ਜੀ ਪਾਵਰ ਪਹਿਲੇ ਹੀ ਪਾਵਰ ਰੰਗ ਤੋਂ ਪਹਿਲੇ ਹੀ ਕਰਾ ਲਿਆ ਸੀ ਇਹ ਸਮਾਨ ਜੋ ਅਸੀਂ ਪਟਿਆਲੇ ਲਿਆਉਂਦਾ ਸੀ ਪਾਵਰ ਵਾਲਾ ਜੀ ਕੁਛ ਕੋਟਕਪੂਰਾ ਲੈ ਲਿਆ ਮਤਲਬ ਲਿਆ ਕੇ ਅਤੇ ਉਹਨੂੰ ਪਾਵਰ ਕਰਾ ਕੇ ਉਦੋਂ ਬਾਅਦ ਸਾਰਾ ਜੋ ਇੰਜਨ ਦਾ ਕੰਮ ਕਰਾ ਕੇ ਜੀ ਗੇਅਰ ਦਾ ਕਰਾ ਕੇ ਸਾਰਾ ਫਿਰ ਇਹਨੂੰ ਚਲਾਇਆ ਸੀ ਅਸੀਂ ਜੀ ਇੱਕ ਦਿਨ ਮਸ਼ੀਨ ਠੀਕ ਆ ਸਾਰਾ ਕੰਮ ਕਰਾ ਕੇ ਵੀ ਕਿਤੇ ਲੀਕ ਤਾਂ ਨਹੀਂ ਕੋਈ ਨੁਕਸ ਤਾਂ ਨਹੀਂ ਪਹਿਲਾਂ ਵੀ ਮੰਨ ਕੇ ਚਲਾਏ ਨਹੀਂ ਜਿਵੇਂ ਕਈ ਆਪਾਂ ਦੇਖਦੇ ਵੀ ਆਪਾਂ ਕੀ ਰੰਗ ਕਰਾ ਦਿੰਦੇ ਹਾਂ ਪਰ ਪੂਰਾ ਤੁਸੀਂ ਕਹਿ ਸਕਦੇ ਹੋ ਪਹਿਲਾਂ ਇਹਨੂੰ ਇਕੱਲੀ ਇਕੱਲੀ ਚੀਜ਼ ਖੋਲ੍ਹ ਕੇ ਜੀ ਇੰਜਨ ਕਲੱਚ ਗੇਅਰ ਜੀ ਜੋ ਵੀ ਮਗਰ ਸੀ ਸਾਨੂੰ ਕਿਤੋਂ ਕੰਪਲੀਟ ਲੱਗਦੀ ਸੀ ਵੀ ਇਹਨੂੰ ਖੋਲ੍ਹ ਕੇ ਤਿਆਰ ਸਭ ਆਪਦੇ ਹੱਥੀਂ ਤਿਆਰ ਕਰਾਇਆ ਜੀ ਅਤੇ ਦੋਸਤੋ ਉਹ ਸੈਂਸਰ ਅਤੇ ਜਾਲੀ ਵੀ ਦੇਖੋ ਕਿ ਪੂਰੇ ਆਪਾਂ ਕਹਿ ਸਕਦੇ ਹਾਂ ਵਧੀਆ ਲਾਈ ਹੋਈ ਆ ਪ੍ਰੋਪਰ ਵੀ ਇਹ ਨਹੀਂ ਵੀ ਘਰੇ ਤਿਆਰ ਕਰ ਲਿਆ ਵੀ ਕੰਮ ਅਧੂਰਾ ਛੱਡਤਾ ਹੈ ਨਾ ਇਕੱਲੀ ਇਕੱਲੀ ਚੀਜ਼ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਦਿਖਾ ਦੇ ਬਈ ਅਤੇ ਜਿਵੇਂ ਪਾਣੀ ਚੱਲ ਪਈ ਜਿਵੇਂ ਹੈ ਨਾ ਬੈਟਰੀ ਥੋੜਾ ਜਾ ਵੱਡਾ ਲੱਗਿਆ ਕਈ ਵਾਰੀ ਜੇ ਬੰਦ ਤੇ ਇਹਨੂੰ ਚਲਾ ਦੀਏ ਯਾਨੀ ਕਿ 10-15 ਮਿੰਟ ਉਦੋਂ ਬਾਅਦ ਨਹੀਂ ਚੱਲ ਸਕਦਾ ਜੀ ਯਾਨੀ ਕਿ ਮਿਊਜ਼ਿਕ ਜਦੋਂ ਚਲਾਉਣਾ ਉਦੋਂ ਚੱਲਦੇ ਦੀ ਚੱਲੂਗਾ ਜੀ ਚੱਲਦੇ ਚੱਲੂ ਥੋੜਾ ਹਾਂ ਸਿਸਟਮ ਵੱਡਾ ਵੀ ਵੱਡਾ ਹੁਣ ਮੋਸਟਲੀ ਵੱਡਾ ਹੋਣ ਲੱਗ ਗਿਆ ਵੀ ਮਾਵਾ ਤੋਂ ਬਾਅਦ ਦੋ ਕੁ ਦੰਗ ਗਾਣੇ ਸੁਣਾਉਂਦੇ ਦੋ ਅੱਛਾ ਉਦੋਂ ਬਾਅਦ ਬੰਦ ਹੋ ਜਾਂਦਾ ਫਿਰ ਕਰੰਟ ਨੂੰ ਪੂਰਾ ਨਹੀਂ ਮਾਰਿਆ ਸਹੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਬੱਚੇ ਬੈਠੇ ਆ ਅਤੇ ਬਾਈ ਜੀ ਫਿਰ ਜਿਵੇਂ ਤੁਸੀਂ ਮੂਸੇਵਾਲੇ ਦੇ ਗਾਣੇ ਸੁਣਦੇ ਉਹਨੂੰ ਜ਼ਿਆਦਾ ਸ਼ੌਂਕ ਪੈ ਗਿਆ ਅਤੇ ਪਹਿਲਾਂ ਹੀ ਸੀਗਾ ਨਾਟਕ ਨਾਲ ਤਿਆਰ ਕਰਨਾ ਜਾਏ ਨਹੀਂ ਮੈਨੂੰ ਥੋੜ੍ਹਾ ਜਿਹਾ ਪਹਿਲੇ ਸੀ ਅੱਛਾ ਪਹਿਲੇ ਸੀਗਾ ਪਹਿਲਾਂ ਹੀ ਜ਼ਿਆਦਾ ਸ਼ੌਂਕ ਅਤੇ ਜਿਵੇਂ ਹੁਣ ਉਹ ਜਿਵੇਂ ਆਹ ਚੀਜ਼ਾਂ ਵੀ ਤੁਸੀਂ ਵੀਰੇ ਆਪ ਆਪ ਲਿਆਉਂਦਾ ਅੱਛਾ ਇਹ ਸਾਰੀਆਂ ਆਪ ਤਿਆਰ ਕੀਤੀਆਂ ਅਤੇ ਜਿਹੜਾ ਬਾਈ ਜੋ ਆਹ ਸੀਗਾ ਇਹ ਵੀ ਅਸੀਂ ਵੱਖਰਾ ਲੋਗੋ ਲਵਾਇਆ ਨਹੀਂ ਆਮ ਨਾਲ ਘਰਾਂ ਲੋਕਾਂ ਦੇ ਹਾਂਜੀ ਦੇਖ ਕੇ ਫਿਰ ਵੀ ਆਹ ਚੀਜ਼ ਲਾਉਣੀ ਹੈ ਅੱਛਾ ਇਹ ਬਈ ਕਿੱਥੋਂ ਤਿਆਰ ਕਰਾਇਆ ਇਹ ਕੰਪਿਊਟਰ ਤੋਂ ਕਢਾਇਆ ਸੀ ਮੁਕਤਸਰ ਕਢਾਇਆ ਸੀ ਅਤੇ ਉਦੋਂ ਕਢਾ ਕੇ ਫਿਰ ਇੱਥੇ ਲਾਈ ਗਏ ਹੈ ਨਾ ਦੂਜੇ ਪਾਸੇ ਤੇ ਸਾਹਮਣੇ ਉਹ ਵੀ ਤੁਸੀਂ ਇਹਨਾਂ ਕਢਾਇਆ ਹੋਇਆ ਸੀਗਾ ਤੇ ਜਿਵੇਂ ਮੰਨ ਕੇ ਚੱਲੋ ਬਈ ਦੇਖਿਆ ਨਾ ਆਪਾਂ ਆਮ ਆਪਾਂ ਲਾਈਟ ਨਹੀਂ ਉੱਪਰ ਵੀ ਲਾ ਦਿੰਦੇ ਜੀ ਇਹ ਪੂਰੀ ਇਸ ਤਰ੍ਹਾਂ ਉੱਪਰ ਲਈ ਹੈ ਥੱਲੇ ਤੇ ਲੱਗਿਆ ਮੰਨ ਕੇ ਚੱਲੋ ਵੀ ਇੱਕ ਵੱਧ ਕੇ ਲਾਈਟ ਲਾ ਸਕਦੇ ਅੱਛਾ ਹਾਂ ਇਹ ਇਹ ਆ ਬਾਈ ਨੇ ਆ ਵੱਖਰੀ ਚੀਜ਼ ਕੀਤੀ ਹੋਈ ਆ ਕਿਉਂਕਿ ਕੀ ਹੁੰਦਾ ਵੀ ਹੁਣ ਜਿਵੇਂ ਪਾਣੀ ਲੱਗ ਜਾਂਦਾ ਜਾਂ ਕੋਈ ਚੀਜ਼ ਲੱਗ ਜਾਂਦੀ ਜਾਂ ਪਰਾਲੀ ਲੱਗ ਜਾਂਦੀ ਹੈ ਨਾ ਉਹਦੇ ਕਰਕੇ ਜਿਹੜੇ ਲਾਈਟ ਨੁਕਸਾਨ ਹੁੰਦਾ ਅਤੇ ਬਾਈ ਕਹਿੰਦਾ ਵੀ ਪੂਰਾ ਦਿਮਾਗੀ ਕੰਮ ਕੀਤਾ ਹੋਇਆ ਕੋਈ ਉਹ ਨਹੀਂ ਕੰਮ ਕੀਤਾ ਗਿਆ ਹੋਰ ਕੀ ਵੱਖਰਾ ਕੀਤਾ ਹੋਇਆ ਜਿਵੇਂ ਲਾਈਟ ਤੋਂ ਲੈ ਕੇ ਬਾਈ ਜੀ ਬਾਜੀ ਹੋਰ ਤਾਂ ਆਹੀ ਹੈ ਜੋ ਸਾਹਮਣੇ ਜੋ ਵੀ ਆਪਣੇ ਰੀਹ ਨਾਲ ਕੰਪਨੀ ਨੂੰ ਜਿਵੇਂ ਆਹ ਰੰਗ ਲਾਲ ਉਹਨਾਂ ਨੂੰ ਰੈਡੀ ਕੀਤਾ ਹੈ ਆਹ ਦੇਖੋ ਦੋਸਤੋ ਇਹਦੇ ਵੀ ਆ ਗਿਆ ਦੋ ਪਰਲੇ ਪਾਸੇ ਆਉਂਦੇ ਜੋ ਵੀ ਨਾੜ ਗਾਣਾ ਪਹਿਲਾਂ ਵਾਲੇ ਸੀ ਜਾਂ ਪੁਰਾਣੇ ਰੀਹ ਨਾਲ ਹੈਗਾ ਤੁਸੀਂ ਦੇਖ ਲਓ ਜੇ ਉਹਨਾਂ ਦੇ ਇਸ ਢੱਕਣ 'ਤੇ ਵੀ ਰੈੱਡ ਹੋਊਗਾ ਜੀ ਅਤੇ ਇੱਧਰ ਦੋ ਨਾਟ ਆ ਜੀ ਇੱਕ ਪੰਪ ਦੇ ਉੱਪਰ ਆਉਂਦਾ ਕੰਪਨੀ ਫਿਲਟਰ ਜਿਹੜਾ ਰੰਗ ਵਰਤੀ ਦਾ ਵਰਤਦੀ ਆ ਇਹ ਮਹਾਰਾਜ ਦੋਨਾਂ ਦੇ
बाकी जिहड़ी बाई ने तैयार कीती उहदी वीडियो भी बनाई उह भी आपां ऐड कर दांगे। ते दोस्तो जिन्ने भी आपां नूं देख रहे आ वीर ते उहनां नूं बेनती है भी बाई दी मेहनत नूं सलाम आ, बाई ने इन्नी वधिया मेहनत कीती आ, हत्थी मेहनत कीती आ। ते वीडियो वध तों वध शेयर कर दिओ। ते बाई दा जिहड़ा ट्रैक्टर आ बहुत घैंट ट्रैक्टर आ, ते बाई आपां नूं वधाई दिंदे आ असीं बाई नूं। ते बाई ने इन्नी कामयाबी नाल ट्रैक्टर तैयार कीता, ते बहुत बहुत धन्नवाद थोड़ा।